पंजाब सरकार वालों झोने की लवाई संबंधी जो ऐलान किया गया उसका विरोध कर रही ने वख-वख किसान जथेबंदियां और किसान जथेबंदियां ने आख्या कि असी 10 जून में ही झोना लगाना है तो 10 मई तक जी पनीरी असी लगावे तो इस संबंधी जड़िया वख-वख जथेबंदियां ने वो बंगा हल्के के विधायक डॉक्टर सुखविंदर कुमार सुखी मिली ने आओ आप उन्होंने गलबात करवाने। मैं दविंदर सिंह संधवा मीत प्रधान भारतीय किसान यूनियन दुआबा। जिमें कि आप सबनों पता ही है पिछले समय के बेमौसमी गर्मी बढ़न के कारण कणकों के झाड़ों पर बहुत ही माड़ा प्रभाव पिया, झाड़ बहुत घट गए। उस सरकार नूं असीं अज एक मंग पत्र देण जा रहे हैं प्रति एकड़ 10,000 रुपया जिहड़ियां कणकों के झाड़ घटे ने वह किसानों नूं दिता जाए तो प्रति एकड़ 40,000 रुपया जो अग लगन के कारण कणक मच गई खेतों के 40,000 रुपया प्रति एकड़ सानू और दिता जाए और 10,000 रुपए एकड़ का जोड़ा साड़ा नाड़ लू हो गया खेतों के बिचे सड़ गया चाहे वह बिजली के संपर्क के नाल अग लगन नाल 10,000 रुपया प्रति एकड़ का जिमीदारों को दिता जाए। बाकी जिमें गन्ने की पेमेंट तकरीबन घट्टो घट पंजाब दी सारिया मिलों का 900 करोड़ रुपया पेंडिंग पिया सीजन 2019-2020 का 21-22 का यह जल्दी तो जल्दी रिलीज़ किया जाए। अगर सरकार नहीं कर रही तो आने वाले दिनों के संघर्ष तिखा करांगे। तो एक साड़ी होर मंग है जिमें सरकार ने हुण एक दो दिन के अपना कह लो भी सुनाता लाइट जिहड़ी है झोने की लवाई 18 जून 22 जून 26 जून तक कहती है ये सानू रता भी मंजूर नहीं। कल भी साड़ी 16 किसान जथेबंदियों की मीटिंग हुई है पटियाले विखे चेयरमैन बिजली बोर्ड के नाल उन्होंने भी स्पष्ट रूप में असी कह दिता भी सानू 10 जून में ही लाइट दी जाए 10 जून तो ही झोना लवाया जाएगा और लावांगे। तो एक दो मंगा होर उत्थे असी रखियां सी जिवें कि होस पावर आपां वधाउने आ लोड वधाउण दा 4,700 रुपया सरकार ने किया होया वह भी सानू मंजूर नहीं। एक होस पावर का सानू लोड वधाउण दा 1,200 रुपया प्रति होस पावर वह भी किया जाए वह भी चेयरमैन ने कहा भी जरूर करांगे। बाकी अज पंजाब दे जिन्ने भी MLA साहिबान ने उन्होंने अज मंग पत्र देने लिए संयुक्त किसान मोर्चे की कॉल ते सारे इकट्ठे हुए हैं। जेकर साडियां मंगां मान लईयां तां बहुत वधिया नहीं तां आने वाले दिनों के असी संघर्ष करांगे और संघर्ष की रूपरेखा एक दो दिनों विच तुहानू दस दित्ती जाएगी। मैं स्वर्ण सिंह लादियां और भारतीय किसान यूनियन का एक नुमाइंदा हुंदा होया ये सरकार तक जो असी आवाज़ लैके जा रहे हैं अपनियां किसानां दीयां मंगां दी इहदे विच सानू पता है कि जो जिमीदार काम करता जिमीदार नू पता कि किदा ये फसलां होंदियां ये सरकार नू ये नहीं पता कि जो सीधी बिजाई करना दुगना पानी का खर्चा आता उत्ते घा हो जाता उत्ते चूहे पैदा हो जाते हैं इन्होंने वो सानू सीधा बिजाई करने वास्ते बिल्कुल बेवकूफ़ बना रहे हैं। इस करके सानू पानी जिहड़ा साला थले धरती च घट रहा ये सिर्फ तो सिर्फ एक गौरमेंट की पॉलिसी है। दूजा नंबर है जो साडा नहरां दा पानी है दुआबा दिस्त नहर जिहड़ी सानू रोपड़ तो मिली है उहदे तीजे सानू दूजे नंबर का पानी सी इन्हां सरकारां ने सानू वो दूजे नंबर का पानी करके दुआबे नू पानी भी नहरां दा घटा दिता सारा कुछ दुआबे चों इह हुंझणा चाहुंदे आ। इस करके दुआबे दे लोक जिहड़े किसान आ इह हुण आगू हो गए आ इन्हां नू सारा समझ आ इह हुण उन्हां नू उठण नहीं दिंदे क्योंकि इस करके असीं अपना संघर्ष वध तों वध तेज़ करके अपनियां मंगां लैणियां अपना नहरां दा पानी लैणा जो साडे मालवे जो नुकसान होया उहदा जो साडा हक बनता वो सरकार जिहड़ी आ हरेक किसान नू देवे झूठे लारे ना लावे झूठे लाणा सरकारां लाउणे वालियां अगे जो उहनां दा हाल होया ये लोग समझ गए हुण भी इदां हाल होगा जे ये लोग ना समझे। सानू नहरां दा पानी बड़ी जरूरी है असीं पानी पीण तों भी तंग होए बैठे हाँ। मैं तरसेम सिंह संयुक्त किसान मोर्चे दे आगू जिला नवांशहर तों अज असीं संयुक्त किसान मोर्चे के सदे ते सारे पंजाब दे विच MLA जी नूं मंग पत्र देण जा रहे हैं। असी पिछले समय दे विच साडियां 16 किसान जथेबंदियां जिन्हां ने लगातार जिहड़ियां पहलियां मंगां लखीमपुर खीरी दे विच जिहड़ा दोषी सी किसानां दे कातल सी उन्हां नूं छड्ड दित्ता सी उन्हां दी जिहड़ी आ जमानत रद्द करा के अज उन्हां नूं जिहड़ा आ जेल दे विच फिर भेजिया आ ते MSP दी जिहड़ी मंग साडी आ ओह लगातार साडी जारी है जिहनूं मोदी सरकार टाल मटोल कर रही है
ਉਹਦੇ ਨਾਲ ਨਾਲ ਆ ਜਿਹੜਾ ਹੁਣ ਬਹੁਤ ਸਾਰੀਆਂ ਮੰਗਾਂ ਸਾਡੀਆਂ ਅਸੀਂ ਸਰਕਾਰ ਦੇ ਨਾਲ ਇਹ ਇਹਨਾਂ ਨੂੰ ਪਹਿਲਾਂ ਵੀ ਮੰਗ ਪੱਤਰ ਭੇਜੇ ਆ ਅਤੇ ਅੱਜ ਅਸੀਂ MLA ਰਾਹੀਂ ਆਪਣੀ ਜਿਹੜੀ ਆਵਾਜ਼ ਹੈ 16 ਕਿਸਾਨ ਜਥੇਬੰਦੀਆਂ ਦੀ ਇਹ ਪੰਜਾਬ ਪੱਧਰ 'ਤੇ ਹਰੇਕ MLA ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਭੇਜ ਰਹੇ ਹਾਂ। ਸਾਡੀਆਂ ਜਿਹੜੀਆਂ ਫਸਲਾਂ ਦਾ ਕਣਕਾਂ ਸੜ ਗਈਆਂ, ਚਾਹੇ ਉਹ ਬਿਜਲੀ ਨਾਲ ਸੜ ਗਈਆਂ, ਚਾਹੇ ਉਹ ਅੱਗ ਦੇ ਨਾਲ ਸੜ ਗਈਆਂ, ਉਹਨਾਂ ਦਾ ਸਾਨੂੰ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਅਤੇ ਸਾਡਾ ਜਿਹੜਾ ਆ ਲਾਣ ਆ ਜਿੱਥੇ ਸਾਡੇ ਪਸ਼ੂਆਂ ਦੇ ਪੱਠਿਆਂ ਦਾ ਹੋਣਾ ਆ, ਉਹ ਵੀ ਸਾਡਾ ਬਹੁਤ ਸਾਰੇ ਕਿਸਾਨਾਂ ਦਾ ਸੜ ਗਿਆ। ਅਤੇ ਸਾਡਾ ਉਹ ਵੀ ਜਿਹੜਾ ਮੁਆਵਜ਼ਾ ਬਣਦਾ, ਸਾਡਾ ਪਿਛਲੇ ਸਮੇਂ 'ਚ ਗੰਨੇ ਦਾ ਜਿਹੜਾ ਭਾਅ ਆ 900 ਕਰੋੜ ਰੁਪਈਆ ਸਾਡਾ ਇਹਨਾਂ ਮਿੱਲਾਂ ਵੱਲ ਬਕਾਇਆ ਆ, ਉਹਦੀ ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ। ਅਤੇ ਅੱਕ ਕੇ ਅਸੀਂ ਜਿਹੜਾ ਆ ਅੱਜ MLA ਰਾਹੀਂ ਪੰਜਾਬ ਸਰਕਾਰ ਨੂੰ ਇਹ ਮੰਗ ਪੱਤਰ ਭੇਜ ਰਹੇ ਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੀ ਸਰਕਾਰ ਦੇ ਨਾਂ 'ਤੇ ਮੇਰੇ ਥਰੂ ਜਿਹੜਾ ਮੈਮੋਰੈਂਡਮ ਦਿੱਤਾ ਗਿਆ, ਉਹਦੇ ਵਿੱਚ ਜਦੋਂ ਮੈਂ ਉਹਨਾਂ ਨੂੰ ਅੱਗੇ ਮਿਲਿਆ ਹੀ ਹਾਂ, ਜਿੱਥੇ ਉਹਨਾਂ ਦੀ ਬਹੁਤ ਵੱਡੀ ਮੰਗ ਆ ਕਿ ਜਿਹੜੀ ਬਿਜਲੀ ਟਾਈਮ ਸਿਰ ਆਉਣੀ ਚਾਹੀਦੀ ਆ, ਔਰ ਦੂਸਰਾ ਸਾਡੇ ਹਲਕੇ ਦੇ ਵਿੱਚ ਜਿਹੜੀ ਨਹਿਰਾਂ ਦਾ ਪਾਣੀ ਆ ਉਹ ਅੱਬਲੇ ਦਾ ਆਉਂਦਾ ਨਹੀਂ, ਜੇ ਆਉਂਦਾ ਤਾਂ ਉਹ ਲਾਸਟ ਪੁਆਇੰਟ ਤੱਕ ਨਹੀਂ ਪਹੁੰਚਦਾ। ਉਹਦੀ ਉਹਨਾਂ ਨੂੰ ਮੈਂ ਕਿਹਾ ਸੀ ਵੀ ਮੈਂ ਹੁਣੇ ਉਹਨਾਂ ਦੇ ਸਾਹਮਣੇ ਹੁਣੇ ਮੈਂ ਕਿਸੇ ਨਾਲ ਗੱਲ ਕਰੂੰਗਾ, ਔਰ ਜੇ ਮੈਨੂੰ ਲੋੜ ਪਈ ਤਾਂ ਮੈਂ ਚੀਫ ਇੰਜੀਨੀਅਰ ਨਾਲ ਵੀ ਗੱਲ ਕਰੂੰਗਾ ਕਿ ਪਾਣੀ ਜਿਹੜਾ ਆ ਨਹਿਰੀ ਪਾਣੀ ਨਾਲ ਦਿੱਤਾ ਜਾਵੇ। ਔਰ ਦੂਸਰੀ ਜਿਹੜੀ ਵੱਡੀ ਮੰਗ ਆ ਉਹ ਜੋ ਪੰਜਾਬ ਸਰਕਾਰ ਨੇ ਇਹਨਾਂ ਨੂੰ ਜੋਨਾਂ 'ਚ ਵੰਡ ਕੇ ਝੋਨਾ ਲਾਉਣ ਦੀ ਜੋ ਕਿਹਾ, ਜੋ ਇੱਕ ਮੈਂ ਸਮਝਦਾ ਕਿ ਕਦੀ ਹੋਇਆ ਨਹੀਂ ਇੱਦਾਂ ਕਿ ਕਿਸਾਨ 'ਤੇ ਪਾਬੰਦੀ ਲਾਈ ਜਾਵੇ। ਇਹ ਤਾਂ ਹੁੰਦਾ ਸੀ ਵੀ ਤੁਸੀਂ 10 ਤਰੀਕ ਤੋਂ ਪਹਿਲਾਂ ਜਾਂ ਕਿਸੇ ਡੇਟ ਤੋਂ ਪਹਿਲਾਂ ਨਾ ਲਾਓ, ਪਰ ਜੋਨਾਂ 'ਚ ਵੰਡ ਕੇ ਕਦੀ ਨਹੀਂ ਹੋਇਆ ਸੀ। ਔਰ ਮੈਂ ਸਮਝਦਾ ਕਿ ਉਹ ਮੈਂ ਵੀ ਮਸੂਰ, ਮੈਂ ਕਿਸਾਨ ਨਹੀਂ ਪਰ ਮੈਨੂੰ ਇੰਨੀ ਕੁ ਸਮਝ ਹੈਗੀ ਆ ਕਿ ਜੇਕਰ ਉਹ ਇੰਨਾ ਲੇਟ ਝੋਨਾ ਲੱਗੇਗਾ ਤਾਂ ਕਦੋਂ ਉਹ ਝੋਨਾ ਪੱਕੇਗਾ ਅਤੇ ਕਦੋਂ ਕਣਕ ਬੀਜੂਗੇ, ਕਿਉਂਕਿ ਇਸ ਵਾਰੀ ਜੋ ਹੋਇਆ ਐਸ ਕਿ ਕਣਕ ਦਾ ਜਿਹੜਾ ਝਾੜ ਵਾ ਉਹ 5 ਤੋਂ 10 ਕੁਇੰਟਲ ਦੇ ਵਿੱਚ ਘਟਿਆ, ਉਹਦਾ ਵੱਡਾ ਕਾਰਨ ਇਹੀ ਸੀ। ਸੋ ਜੇਕਰ ਅਸੀਂ ਇਹਨਾਂ ਨੂੰ ਫੋਲੋ ਕਰਾਂਗੇ ਤਾਂ ਕਿਸਾਨ ਜਿਹੜਾ ਅੱਗੇ ਹੀ ਬੜੀਆਂ ਮਾਰਾਂ ਉਹ 'ਤੇ, ਉਹ ਬੇਸ਼ੱਕ ਉਹ ਕੁਦਰਤ ਦੀ ਮਾਰ ਹੋਵੇ, ਸਰਕਾਰਾਂ ਦੀ ਮਾਰ ਹੋਵੇ, ਕਾਲੇ ਕਾਨੂੰਨਾਂ ਦੀ ਮਾਰ ਹੋਵੇ, ਉਹ ਜਿਹੜੀ ਇਹਨਾਂ 'ਤੇ ਪੈ ਰਹੀ ਹੈ ਇਸ ਦੇ ਨਾਲ ਉਹ ਵੀ ਹੋਏਗਾ। ਤਾਂ ਮੈਂ ਇਹ ਭਗਵੰਤ ਸਰਕਾਰ ਨੂੰ ਅਪੀਲ ਕਰੂੰਗਾ ਔਰ ਉਹਨਾਂ ਨੂੰ ਇਹਨਾਂ ਦਾ ਮੈਸੇਜ ਭੇਜੂੰਗਾ ਵੀ ਕਿ ਉਹ 10 ਤਰੀਕ ਦੇ ਨੇੜੇ ਤੇੜੇ ਜਿਹੜਾ ਆ ਉਹ ਝੋਨਾ ਲਵਾਉਣ ਦਾ ਸਾਰਿਆਂ ਨੂੰ ਇਜਾਜ਼ਤ ਦਿੱਤੀ ਜਾਵੇ ਔਰ ਸਮੇਂ 'ਤੇ ਬਿਜਲੀ ਦਿੱਤੀ ਜਾਵੇ ਤਾਂ ਕਿ ਮੋਟਰਾਂ ਦਾ ਪਾਣੀ ਲੱਗ ਸਕੇ ਔਰ ਨਹਿਰਾਂ ਦੇ ਵਿੱਚ ਜਿੰਨਾ ਪਾਣੀ ਚਾਹੀਦਾ ਉਹ ਉਨਾ ਪਾਣੀ ਛੱਡਿਆ ਜਾਵੇ ਤਾਂ ਕਿ ਲਾਸਟ ਖੇਤ ਤੱਕ ਜਿਹੜਾ ਪਾਣੀ ਆ ਨਹਿਰੀ ਪਾਣੀ ਮਿਲ ਸਕੇ। ਉਹਦੇ ਨਾਲ ਸਰਕਾਰ ਦਾ ਵੀ ਫਾਇਦਾ, ਕਿਉਂਕਿ ਸਰਕਾਰ ਨੂੰ ਵੀ ਬਿਜਲੀ ਦਾ ਅੱਗੇ ਉਹਨਾਂ ਕੋਲ ਹੈ ਨਹੀਂ, ਕਿਉਂਕਿ ਉਹਨਾਂ ਨੇ ਕੋਈ ਬਿਜਲੀ ਦਾ ਇੰਤਜ਼ਾਮ ਕੀਤਾ ਹੀ ਨਹੀਂ ਸਰਕਾਰ ਨੇ। ਅੱਜ ਕਦੀ ਕਹਿੰਦੇ ਸਾਡੇ ਕੋਲ ਕੋਲਾ ਮੁੱਕ ਗਿਆ, ਕਦੀ ਕੁਛ ਕਹਿੰਦੇ ਆ। ਸੋ ਮੈਂ ਸਮਝਦਾ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਜਾਇਜ਼ ਨੇ ਔਰ ਅੱਗੇ ਵੀ ਪਾਸ ਦੇ ਵਿੱਚ ਵੀ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਹੁਣ ਵੀ ਖੜ੍ਹਾਂਗੇ ਔਰ ਇਹਨਾਂ ਦੀਆਂ ਸਾਰੀਆਂ ਮੰਗਾਂ ਔਰ ਵਿਧਾਨ ਸਭਾ 'ਚ ਵੀ ਰੱਖਾਂਗੇ। ਔਰ ਉਸ ਤੋਂ ਪਹਿਲਾਂ ਕਿਉਂਕਿ ਵਿਧਾਨ ਸਭਾ ਨੂੰ ਅਜੇ ਲੱਗਣ ਨੂੰ ਅਜੇ 1.5 ਮਹੀਨਾ ਲੱਗਣਾ, ਉਸ ਤੋਂ ਪਹਿਲਾਂ ਹੀ ਅਸੀਂ CM ਸਾਹਿਬ ਨੂੰ ਇਹ ਪਹੁੰਚਾਵਾਂਗੇ ਔਰ ਜੇ ਪਰਸਨਲੀ ਜਾ ਕੇ ਵੀ ਬੇਨਤੀ ਕਰਨੀ ਪਈ ਉਹ ਵੀ ਕਰਾਂਗੇ। ਝੋਨੇ ਦੀ ਸਿੱਧੀ ਬਿਜਾਈ ਨੂੰ ਲੈ ਕੇ 1500 ਰੁਪਇਆ ਪਰ ਏਕੜ ਜਿਹੜਾ ਜ਼ਮੀਨ ਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਪੰਜਾਬ ਸਰਕਾਰ ਵੱਲੋਂ, ਇਹਨੂੰ ਕਿੱਦਾਂ ਦੇਖਦੇ? ਦੇਖੋ ਇਹ ਗੱਲ ਠੀਕ ਹੈ ਵੀ ਸਿੱਧੀ ਬਿਜਾਈ ਹੋਣੀ ਚਾਹੀਦੀ ਆ ਜੇਕਰ ਉਹ 'ਚ ਪਾਣੀ ਦਾ ਬਚਾਓ, ਕਿਉਂਕਿ ਮਾਹਰ ਕਹਿੰਦੇ ਆ ਕਿ ਪਾਣੀ ਦਾ ਉਹਦੇ ਵਿੱਚ ਘੱਟ ਲੱਗਦਾ। ਸੋ ਮੈਂ ਸਮਝਦਾ ਕਿ 1500 ਦੀ ਬਿਜਾਈ ਥੋੜ੍ਹਾ ਜਿਹਾ ਉਹਨਾਂ ਨੂੰ ਵਧਾਉਣਾ ਚਾਹੀਦਾ, ਕਿਸਾਨ ਜਥੇਬੰਦੀਆਂ ਨੇ ਬੈਠ ਕੇ ਵੀ ਕਿੰਨਾ ਕੁ ਜੇ ਝਾੜ ਉਹਦੇ ਨਾਲ ਕਿੰਨਾ ਝਾੜ ਘੱਟ ਨਿਕਲਦਾ, ਜਾਂ ਜਿਹੜੇ ਸਾਇੰਟਿਸਟ ਆ ਐਗਰੀਕਲਚਰ ਦੇ ਨਾਲ ਕੰਸਰਨਡ ਆ ਉਹਨਾਂ ਨਾਲ ਬੈਠ ਕੇ ਇਹ ਤੈਅ ਕਰਨਾ ਚਾਹੀਦਾ ਕਿ ਕਿੰਨਾ ਕੁ ਝਾੜ ਘਟੇਗਾ ਅਤੇ ਕਿੰਨਾ ਕੁ ਸਾਨੂੰ ਫਰਕ ਪਏਗਾ। ਉਹ ਮੁਆਵਜ਼ਾ ਜਿਹੜਾ ਆ 1500 ਤੋਂ ਜ਼ਿਆਦਾ ਕੰਪਨਸੇਸ਼ਨ ਦੇਣੀ ਚਾਹੀਦੀ, 1500 ਰੁਪਏ ਤੋਂ ਜ਼ਿਆਦਾ ਦੇਣੀ ਚਾਹੀਦੀ ਹੈ। ਇਹ ਮਹਿਸੂਸ ਕਿਉਂਕਿ ਥੋੜ੍ਹੇ ਬੰਦਿਆਂ ਨਾਲ ਗੱਲ ਹੋਈ, ਉਹ ਕਹਿੰਦੇ ਸਾਡਾ 3000 ਦਾ ਹੋਣਾ ਚਾਹੀਦਾ, ਪਰ ਫਿਰ ਵੀ ਕਿਉਂਕਿ ਮੈਂ ਇਹ ਮਾਹਰ ਨਹੀਂ ਇਸ ਕੰਮ ਦਾ, ਇਹ ਜਥੇਬੰਦੀਆਂ ਸਾਇੰਟਿਸਟ ਔਰ ਸਰਕਾਰ ਬੈਠੇ ਔਰ ਉਹ 1500 ਰੁਪਏ ਤੋਂ ਵਧਾਉਣ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ
ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।